सत श्रीकाल दोस्तों, मैं तुहाडा अपना ADS चीमा ते अज आप जो वेरी इंपोर्टेंट अते चढ़दी गल वाला मैसेज लैके आया जी। हाँ जी, जेकर तुसी भी गतका यानी कि सिख मार्शल आर्ट नूं प्यार करदे हो ते यह मैसेज आप जो वेरी इंपोर्टेंट ते चढ़दी गल वाला रहण वाला जी। ते फ्रेंड दस दवां कि जो गतका असी पहले नई कीर्तना विच खेडिया करदे सी या अपना स्टेजां दे उत्ते परफॉर्म करिया करदे सी ते असी उत्थे तक ही सीमित रह गए सी। ते फ्रेंड्स हुण गतके दा इक पार्ट नैशनल स्पोर्ट्स दे विच भी ऐड हो चुका है साडी इंडिया खेडां दे विच। हाँ जी, गतका साडा हुण कोई आम खेड नहीं रहा, गतका साडा नैशनल स्कूल गेम दे विच भी, नैशनल इंटर कॉलेज खेलो इंडिया खेलो अते ओलंपिक दे विच भी मानता प्राप्त कर चुका है जी। ऑलरेडी फ्रेंड्स जो लास्ट टाइम गतके दे प्लेयर जो कि लास्ट टाइम कुछ गेमां नैशनल हुई ने जिदा खेलो इंडिया खेलो या फिर ताडा स्टेट लैवल ते ओलंपिक दी जिहड़ी गेमां हुई ने या नैशनल स्कूल गेम्स हुई ने या इंटर कॉलेज ਦੀ ਜਿਹੜੀ ਗੇਮਾਂ ਹੋਈਆਂ ਨੇ ਨੈਸ਼ਨਲ ਲੈਵਲ 'ਤੇ ਜੋ ਗੌਰਮੈਂਟ ਨੇ ਔਰਗਨਾਈਜ਼ ਕੀਤੀ ਸੀ ਉਹਦੇ ਵਿੱਚ ਵੀ ਗੱਤਕਾ ਆਪਣੇ ਆਪ ਨੂੰ ਰਿਪ੍ਰੈਜੈਂਟ ਕਰ ਚੁੱਕਾ ਔਰ ਜਿਹੜੇ ਜਿਹੜੇ ਬੱਚਿਆਂ ਨੇ ਇਸ ਵਿੱਚ ਪਾਰਟੀਸਪੇਟ ਕੀਤਾ ਸੀ ਉਹਨਾਂ ਨੂੰ ਪੂਰੇ ਹੀ ਜਿੱਦਾਂ ਸਪੋਰਟਸ ਪਲੇਅਰ ਨੂੰ ਜੋ ਫੈਸਿਲਿਟੀ ਦਿੱਤੀ ਜਾਂਦੀ ਹੈ ਸੇਮ ਫੈਸਿਲਿਟੀ ਉਹਨਾਂ ਨੂੰ ਮਿਲੀ ਸੀ। ਅਤੇ ਫਰੈਂਡਸ ਸੇਮ ਫੈਸਿਲਿਟੀ ਅੱਗੇ ਆਪ ਜਿਹਨੂੰ ਵੀ ਮਿਲੇਗੀ ਗੌਰਮੈਂਟ ਵੱਲੋਂ ਔਰ ਜਿਹੜਾ ਜਿਹੜਾ ਬੱਚਾ ਇਸ ਸਟੇਟ ਲੈਵਲ ਦੇ ਵਿੱਚ ਵਿਨ ਕਰੇਗਾ ਉਹੀ ਅੱਗੇ ਜਾ ਕੇ ਖੇਲੋ ਇੰਡੀਆ ਖੇਲੋ ਨੈਸ਼ਨਲ ਸਕੂਲ ਗੇਮ ਇੰਟਰ ਕੋਲੇਜ ਅਤੇ ਨੈਸ਼ਨਲ ओलंपिक दे विच अपने आप नू एलिजिबल करेगा। तो फ्रेंड्स आन वाली 9-10-11 नू तालकटोरा स्टेडियम दे अंदर, हाँ जी आन वाली 9-10-11 नू तालकटोरा स्टेडियम दे अंदर स्टेट लैवल दे उत्ते गतके दे कॉम्पीटिशन होने वाले ने जी। जो जो बच्चा इहदे विच एलिजिबल यानी कि अपने आप नू विन करता है उही अगे नैशनल गेम वास्ते एलिजिबल हो जाएगा डायरैक्ट, उही अगे खेलो इंडिया खेलो, उही अगे ओलंपिक वास्ते अते उही इंटर कॉलेज वास्ते भी जाणगे। और फ्रेंड्स इहदे विच रजिस्ट्रेशन करन दी जो लास्ट डेट है वह 25 जुलाई 2024 है। 25 जुलाई 2024 तो पहले आप जी ने रजिस्ट्रेशन कराना होएगा। जे इस तो बाद तुसी रजिस्ट्रेशन कराते हो तो रजिस्ट्रेशन मानता नहीं मनिया जाएगा। एज कैटेगरी की रहने वाली है तो ये एज कैटेगरी आप जी ने दस दवा, जेकर तुहाडी उम्र 9-10 यानी कि 11 साल तो घट है, गतके का डैमो ਅਤੇ ਸਿੰਗਲ ਸਟਿੱਕ ਅਤੇ ਫਰੀ ਸੋਟੀ ਦੀ ਗੇਮ ਖੇਡ ਸਕਦੇ ਹੋ। ਕੁੜੀਆਂ ਹੋਣ ਜਾਂ ਮੁੰਡੇ ਹੋਣ ਇਹ 3 ਗੇਮ ਇਹਦੇ ਵਿੱਚ ਰਹਿਣਗੀਆਂ ਜਿਹਦੇ ਵਿੱਚ ਤੁਸੀਂ ਇੱਕ ਗੇਮ ਸਿਲੈਕਟ ਕਰ ਸਕਦੇ ਹੋ ਫਰੀ ਸੋਟੀ ਜਾਂ ਸਿੰਗਲ ਸਟਿੱਕ ਦੀ ਅਤੇ ਪਲੱਸ ਤੁਸੀਂ ਡੈਮੋ ਦਾ ਵੀ ਨਾਲ ਆਪਣੇ ਆਪ ਨੂੰ ਫੋਰਮ ਦੇ ਵਿੱਚ ਫਿਲਅਪ ਕਰ ਸਕਦੇ ਹੋ। ਦੋਨੋਂ ਆਪਸ਼ਨ ਆਪ ਜੀ ਨੂੰ ਫੋਰਮ ਦੇ ਅੰਦਰ ਮਿਲ ਜਾਣਗੇ। ਉਸ ਤੋਂ ਬਾਅਦ ਕੈਟੇਗਰੀ ਆ ਜਾਂਦੀ ਅੰਡਰ 14, ਜੇਕਰ ਤੁਹਾਡੀ ਉਮਰ 11 ਸਾਲ ਤੋਂ ਲੈ ਕੇ 14 ਸਾਲ ਦੇ ਵਿੱਚ ਹੈ ਤਾਂ ਤੁਸੀਂ ਆਪਣੀ ਇਹਦੇ ਵਿੱਚ ਆਪਣੇ ਆਪ ਨੂੰ ਪਾਰਟੀਸਪੇਟ ਕਰ ਸਕਦੇ ਹੋ ਡੈਮੋ, ਫਰੀ ਸੋਟੀ ਐਂਡ ਸਿੰਗਲ ਸਟਿੱਕ। ਕੁੜੀਆਂ ਹੋਣ ਜਾਂ ਬੋਇਜ਼ ਹੋਣ ਸੇਮ ਕੈਟੇਗਰੀ ਸਾਰੀ ਰਹਿਣ ਵਾਲੀ ਹੈ, ਅੰਡਰ 11-14, 14-17 ਯਾਨੀ ਕਿ 14-17 ਦੇ ਵਿੱਚ ਜਿਹੜੇ ਬੱਚੇ ਹੋਣਗੇ ਅੰਡਰ 17, ਅੰਡਰ 17-19, 17-19 ਦੇ ਜਿਹੜੇ ਬੱਚੇ ਹੋਣਗੇ ਉਹ, ਅਤੇ ਅੰਡਰ 19-25 ਉਹਦੇ ਵਿੱਚ ਵੀ ਤੁਸੀਂ ਇਹ 3 ਗੇਮਾਂ ਨੇ ਜਿਹਦੇ ਵਿੱਚ ਤੁਸੀਂ ਇੱਕ ਫਰੀ ਸੋਟੀ ਜਾਂ ਸਿੰਗਲ ਸਟਿੱਕ ਜਾਂ ਇੱਕ ਡੈਮੋ ਨਾਲ ਕਰ ਸਕਦੇ ਹੋ। ਅਤੇ ਫਰੈਂਡਸ ਪਹਿਲੀ ਵਾਰ ਅੰਡਰ 25 ਤੋਂ ਬਾਅਦ ਇੱਥੇ ਗੇਮ ਜਿੱਥੇ ਫਿਨਿਸ਼ ਹੋ ਜਾਂਦੀ ਸੀ ਉੱਥੇ ਅੱਜ ਪਹਿਲੀ ਵਾਰ ਅੰਡਰ 25 ਤੋਂ ਬਾਅਦ ਅੰਡਰ 30 ਵੀ ਆ ਗਿਆ ਜੀ। ਹਾਂਜੀ, ਜੇਕਰ ਤੁਸੀਂ ਸੋਚਦੇ ਹੋ ਕਿ ਤੁਹਾਡੀ ਉਮਰ 25 ਸਾਲ ਤੋਂ ਉੱਪਰ ਹੋ ਗਈ ਤਾਂ ਤੁਸੀਂ ਹੁਣ ਨਹੀਂ ਖੇਡ ਸਕਦੇ, ਨਹੀਂ ਹੁਣ ਤੁਹਾਡੇ ਕੋਲ ਥੋੜ੍ਹਾ ਸਮਾਂ ਹੋਰ ਹੈ ਕਿ ਅੰਡਰ 25 ਤੋਂ ਲੈ ਕੇ ਅੰਡਰ 30 ਯਾਨੀ ਕਿ ਅੰਡਰ 30 ਕੈਟੇਗਰੀ ਦੇ ਅੰਦਰ ਵੀ ਤੁਸੀਂ ਐਜ਼ ਅ ਇੱਕ ਡੈਮੋ ਵੀ ਆਪਣੇ ਆਪ ਨੂੰ ਪ੍ਰੈਜੈਂਟ ਕਰ ਸਕਦੇ ਹੋ ਜਾਂ ਫਰੀ ਸੋਟੀ ਜਾਂ ਸਿੰਗਲ ਸਟਿੱਕ ਦਾ ਇੰਡੀਵਿਜੁਅਲ ਗੇਮ ਵੀ ਖੇਡ ਸਕਦੇ ਹੋ। ਅਤੇ ਫਰੈਂਡ ਦੇਰ ਨਾ ਕਰੋ, ਫਟਾਫਟ ਜਾ ਕੇ ਜਾਂ ਤਾਂ ਥੰਬਨੇਲ 'ਤੇ ਤੁਸੀਂ ਜਾ ਕੇ ਤੁਸੀਂ ਉੱਥੇ ਬਾਰਕੋਡ ਸਕੈਨ ਕਰਕੇ ਆਪਣਾ ਫੋਰਮ ਫਿਲਅਪ ਕਰ ਸਕਦੇ ਹੋ, ਜਾਂ ਫਿਰ ਦਿੱਤੇ ਹੋਏ ਫੋਨ ਨੰਬਰ 'ਤੇ ਕੰਟੈਕਟ ਵੀ ਕਰ ਸਕਦੇ ਹੋ, ਦਿੱਤੀ ਹੋਈ ਵੈਬਸਾਈਟ 'ਤੇ ਵੀ ਜਾ ਕੇ ਆਪਣਾ ਫੋਰਮ ਫਿਲਅਪ ਕਰ ਸਕਦੇ ਹੋ। 200 ਰੁਪਏ ਦੀ ਐਂਟਰੀ ਫੀਸ ਹੈ। ਅਤੇ ਫਰੈਂਡਸ ਲੇਟ ਨਾ ਹੋ ਜਾਓ, ਫਟਾਫਟ ਆਪਣਾ ਫੋਰਮ ਫਿਲਅਪ ਕਰੋ। ਔਰ ਫਰੈਂਡ ਇੱਕ ਚੀਜ਼ ਹੋਰ, ਇੱਥੇ ਬੱਚੇ ਆਪਣੀ ਏਜ ਔਰ ਡੇਟ ਦੇ ਅਕੋਰਡਿੰਗ ਹੀ ਆਪਣੇ ਆਪ ਨੂੰ ਪ੍ਰੈਜੈਂਟ ਕਰਨਗੇ। ਕਹਿਣ ਦਾ ਮਤਲਬ 9-10-11 ਤਰੀਕ ਨੂੰ ਕੰਪੀਟੀਸ਼ਨ ਹੈ, 9 ਤਰੀਕ ਨੂੰ ਸਿਰਫ ਅੰਡਰ 11 ਅਤੇ ਅੰਡਰ 14 ਦੇ ਬੱਚੇ ਆਉਣਗੇ, ਅਤੇ 10 ਤਰੀਕ ਨੂੰ ਅੰਡਰ 17 ਅਤੇ ਅੰਡਰ 19 ਦੇ ਬੱਚੇ ਉੱਥੇ ਪਹੁੰਚਣਗੇ, ਅਤੇ 11 ਤਰੀਕ ਨੂੰ ਉੱਥੇ ਅੰਡਰ 25 ਅਤੇ 30 ਦੇ ਬੱਚੇ ਪਹੁੰਚਣਗੇ ਜੀ। ਸੋ ਫਰੈਂਡਸ ਖਿੱਚ ਲਓ ਮੋਰਚਾ, ਕਰ ਲਓ ਤਿਆਰੀ, ਲੈਟਸ ਪਲੇ ਗਤਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।